ਪਹਿਲਾਂ ਮੈਨੂੰ ਦੱਸੋ ਵੀ ਘਰਾੜੇ ਹੁੰਦੇ ਕੀ ਨੇ, ਇਹ ਵੱਜਦੇ ਕਿਉਂ ਨੇ, ਇਹ ਬੰਦੇ ਦੇ ਹੱਥ ਵੱਸ ਕਿਉਂ ਨਹੀਂ ਹੁੰਦੀ ਚੀਜ਼? ਹਾਂ ਤੁਹਾਡੀ ਜ਼ੁਬਾਨ ਦਾ ਰੂਫ ਹੁੰਦੀ ਹੈ ਇੱਕ ਜ਼ੁਬਾਨ ਦੇ ਉੱਤੇ, ਜਿਹਨੂੰ ਟੰਗ ਕਹਿੰਦੇ ਆਪਾਂ। ਟੰਗ ਦੀ ਔਰ ਗਲੇ ਦੀ ਇੱਕ ਰੂਫ ਹੈ। ਤੁਹਾਡਾ ਜਿਹੜਾ ਟੌਂਸਲਸ ਹੈ ਨਾ, ਇਹਦੀ ਤੇ ਟੰਗ ਦੀ ਇੱਕ ਛੱਤ ਹੈ। ਅੱਛਾ, ਜਿਹਨੂੰ ਆਪਾਂ ਇਸ ਤਰ੍ਹਾਂ ਰੂਫ ਕਹਿੰਦੇ ਹਾਂ। ਇਹਦੇ ਇੱਕ ਨਾ ਰੂਫ ਟੌਪ ਜਿਹੜਾ ਹੈ ਨਾ ਟੰਗ ਦਾ ਤੇ ਥਰੋਟ ਦਾ, ਇਹਦੇ ਇਹ ਸੌਫਟ ਪੈਲਟਸ ਹੁੰਦੇ ਨੇ, ਇੱਥੇ ਕੁਝ ਸੌਫਟ ਟਿਸ਼ੂਜ਼ ਹੁੰਦੇ ਨੇ ਉੱਪਰ। ਉਹ ਸੌਫਟ ਪੈਲਟਸ ਜਦੋਂ ਲੂਜ਼ ਹੋ ਜਾਂਦੇ ਨੇ ਨਾ, ਤੇ ਉਹ ਆਪਣੇ ਵਸ 'ਚ ਨਹੀਂ ਰਹਿੰਦੇ। ਉਹ ਜਦੋਂ ਤੁਹਾਡੀ ਏਅਰ ਅੰਦਰ ਜਾਂਦੀ ਹੈ ਨਾ, ਉਹ ਜਦੋਂ ਏਅਰ ਪਾਸ ਆਊਟ ਹੁੰਦੀ ਹੈ ਨਾ ਉੱਥੋਂ, ਤੇ ਉਹ ਵਾਈਬਰੇਟ ਕਰਦੇ ਨੇ। ਉਹ ਜਦੋਂ ਵਾਈਬਰੇਟ ਕਰਦੇ ਨੇ ਨਾ, ਤੇ ਫਿਰ ਉਹ ਡਿਫਰੈਂਟ ਤਰ੍ਹਾਂ ਦੀ ਵਾਈਬ੍ਰੇਸ਼ਨ ਕਰਦੇ